नमस्कार, स्वागत है आपका। आप देख रहे हैं हर खबर पंजाब और मैं हूं आपके साथ अनाया शर्मा। शुरुआत करेंगे बुलेटिन की विस्तार से। 1 जून को मतदान है। भीषण गर्मी में सियासी पारा भी गरमाया हुआ है। बीजेपी के प्रचार को धार देने के लिए प्रधानमंत्री नरेंद्र मोदी जालंधर और गुरदासपुर आ रहे हैं। किसानों के विरोध को देखते हुए पुलिस ने सुरक्षा के कड़े प्रबंध भी किए हैं। तो वहीं प्रधानमंत्री मोदी गुरदासपुर लोकसभा क्षेत्र से बीजेपी प्रत्याशी दिनेश बच्चू के पक्ष में चुनावी रैली करेंगे। प्रधानमंत्री नरेंद्र मोदी रैली की तैयारियां कर रहे हैं। सुरक्षा व्यवस्था को भी चाक चौबंद कर दिया गया है। प्रत्याशी के पक्ष में वोट की अपील करते हुए नजर आएंगे। प्रधानमंत्री नरेंद्र मोदी की इस रैली को लेकर तमाम सुरक्षा की व्यवस्था जो है कर दिए गए हैं और सभी चौक चौराहों पर अधिक पुलिसकर्मियों को भी तैनात कर दिया गया है। प्रधानमंत्री नरेंद्र मोदी इस दौरान बीजेपी प्रत्याशी के पक्ष में वोट की अपील करते हुए दिखाई देंगे। देखो, एक महान जनसभा होने जा रही है। लखां दी तादाद लोग इकट्ठे होंगे, पंजाबी सारे सनातनी इकट्ठे होंगे। विश्व सनातन धर्म सभा का प्रधान होने के नाते असं देख रहे हैं कि जो जो जिसने जो राम को लाए हैं हम उनको लाएंगे। आज जो साढ़े महापुरुष इतने आने वाले हैं, कल प्रोग्राम होएगा और इस जी दीरानगर रैली हो रही है, एक रिकॉर्ड रैली होएगी। हजारों की तादाद च लोग जेडे अज उत्साहित है, फोन भी आ रहे, मिल भी रहे और बसा भर के अपने अपने इलाके तो अपनी कारा च अपने स्कूटरों से अपने साइकिलों से दुनिया इतने पहुंच रही है। वधिया रैली हो रही है। इस रैली के नाल पंजाब दे विच जिहड़ी जित होनी है भारतीय जनता पार्टी की, उते पक्की मोर लगेगी। चंडीगढ़ में 1 जून को लोकसभा चुनाव की वोटिंग सुबह 7 बजे से शाम 6 बजे तक होगी। 650 बुजुर्ग से मतदान करेंगे। 5 पोलिंग बूथ में सभी महिलाएं होंगी। 18 साल के फर्स्ट टाइम वोटर्स भी 13,000 के करीब हैं। तो वहीं 139 पोलिंग सेंसिटिव स्टेशन विशेष तौर पर सेंट्रल पुलिस फोर्स और वेबकास्टिंग और माइक्रो ऑब्जर्वर होंगे। देखिए, 1 जून को चंडीगढ़ में वोट डालने का समय निश्चित हुआ है। सुबह हमारे मतदान केंद्र खुलेंगे, 7 बजे से शाम 6 बजे तक वोटिंग होनी है। मैं आपके माध्यम से सभी मतदाताओं को, जो हमारे वोटर्स हैं, चंडीगढ़ के रेजिडेंट्स हैं, जिन्होंने बाकी हर कार्य में भी बढ़ चढ़ के पार्ट लिया है, मैं उनसे आग्रह करूंगा कि इस दिन को जरूर ध्यान रखें और अपने परिवार के साथ, सभी लोगों के साथ पोलिंग स्टेशन पर पहुंचकर अब अपना वोट जरूर डालें। 5 साल के बाद मौका मिला है, उसको व्यर्थ न जाने दें। प्रधानमंत्री नरेंद्र मोदी के जालंधर आगमन से पहले आम आदमी पार्टी के उम्मीदवार पवन कुमार टीनू का कहना है कि किसान भी बीजेपी के खिलाफ हैं। पंजाब गुरुओं की धरती है, यहां सभी लोग साझी संपत्ति के साथ रहते हैं। उन्होंने आगे कहा कि पंजाब में आम आदमी पार्टी जीतती नजर आ रही है क्योंकि आम आदमी पार्टी का काम बोल रहा है। प्रधानमंत्री नरेंद्र मोदी के भगवंत मान को कागजी सीएम कहने पर पवन कुमार टीनू ने कहा कि प्रधानमंत्री ने जनता के चुने गए प्रतिनिधि के बारे में ऐसी बात कही जो कि पूरी तरह से गलत है। ਪੰਜਾਬ ਵਿੱਚ ਤਾਂ ਬੀਜੇਪੀ ਦਾ ਕੁਛ ਹੈ ਨਹੀਂ ਕਿਉਂਕਿ ਸਾਰੇ ਲੋਕ ਸ਼ਹਿਰੀ ਖਿਲਾਫ ਨੇ। ਸਾਡੇ ਸ਼ਹਿਰ 'ਚ ਤਾਂ ਸਮਾਰਟ ਸਿਟੀ ਪ੍ਰੋਜੈਕਟ ਕਰਕੇ ਅਸੀਂ ਜਲੰਧਰ ਪਿੱਛੇ ਚਲਾ ਗਿਆ ਔਰ ਬੀਜੇਪੀ ਨੇ ਉਹਦੇ ਵਿੱਚ ਕੋਈ ਸਹਿਯੋਗ ਨਹੀਂ ਕੀਤਾ, ਕੋਈ ਜਾਂਚ ਨਹੀਂ ਕਰਵਾਈ ਔਰ ਵੈਸੇ ਹੀ ਫਾਰਮਰ ਖਿਲਾਫ ਆ ਬੀਜੇਪੀ ਦੇ। ਅਤੇ ਬੀਜੇਪੀ ਦਾ ਜਿਹੜਾ ਉਹ ਹਿੰਦੀ ਬੈਲਟ ਦਾ ਹੁੰਦਾ ਨਾ ਆਈਡੀਆ,
ਸੰਪਰਦਾਇਕਤਾ ਦਾ ਉਹ ਇੱਧਰ ਚੱਲਦਾ ਨਹੀਂ, ਕਿਉਂਕਿ ਗੁਰੂਆਂ ਦੀ ਧਰਤੀ ਇੱਥੇ ਸਾਰੇ ਹੀ ਸਾਂਝੀਵਾਲਤਾ ਨਾਲ ਰਹਿੰਦੇ ਆ। ਫਰੀਦਕੋਟ ਮੇਂ ਗੁੰਡਾਗਰਦੀ ਤੇਜ਼ ਹੋ ਰਹੀ ਹੈ, ਲਗਾਤਾਰ ਸੋਸ਼ਲ ਮੀਡੀਆ ਪਰ ਗੁੰਡਾਗਰਦੀ ਕੇ ਵੀਡੀਓਜ਼ ਵੀ ਵਾਇਰਲ ਹੋ ਰਹੇ ਹੈਂ। ਐਸੇ ਹੀ ਇੱਕ ਵੀਡੀਓ ਸਾਹਮਣੇ ਆਇਆ ਹੈ ਜਿਸਮੇਂ ਕੁਛ ਲੜਕੇ ਸਰੇਆਮ ਇੱਕ ਲੜਕੀ ਕੋਈ ਬੁਰੀ ਤਰ੍ਹਾਂ ਸੇ ਪਿਟਾਈ ਕਰ ਲਹੂ ਲੁਹਾਨ ਕਰ ਉਸਕੇ ਵੀਡੀਓ ਬਣਾ ਕਰ ਆਪਣੇ ਇੰਸਟਾਗ੍ਰਾਮ ਅਕਾਊਂਟ ਪਰ ਅਪਲੋਡ ਕਰ ਰਹੀ ਹੈ। ਬਤਾ ਦੇ ਕਿ ਇਸ ਪਹਿਲੇ ਵੀ ਸਰੇਆਮ ਤੇਜ਼ਧਾਰ ਲਹਰਾਤੇ ਹੋਏ ਕੁਛ ਗੁੰਡੋ ਕੀ ਵੀਡੀਓ ਵਾਇਰਲ ਹੋਈ ਥੀ ਔਰ ਇੱਕ ਲੜਕੇ ਕੀ ਤਰਫ ਸੇ ਹੱਦ ਪਾਰ ਕਰਤੇ ਹੋਏ ਇੱਕ ਵੀਡੀਓ ਕੋ ਦੇਖਾ ਗਿਆ ਥਾ। तस्वीरें सेंसिटिव होने की वजह से हम आपको पूरी तरह से क्लियर तस्वीरें नहीं दिखा सकते हैं, पर हम आपको दिखा रहे हैं किस तरह से एक लड़के की पिटाई करके उसे लहूलुहान कर दिया गया है और साफ तौर पर देखा जा सकता है। इसका वीडियो बनाकर इंस्टाग्राम पर भी इन युवकों ने डाला है और आपको बता दें कि कई बार ऐसे वीडियो सामने आते रहते हैं सोशल मीडिया पर। ऐसा ही एक वीडियो सामने आया है जिसमें सारी हदें पार करते हुए इन युवकों ने एक युवक को पीट कर उसे लहूलुहान कर दिया है और ये बोलने की हालत में युवक बिल्कुल नहीं है। इसका वीडियो भी बनाकर इन लोगों ने इंस्टाग्राम पर एक सोशल मीडिया ऐप होता है जिस पर इन्होंने पोस्ट किया और वीडियो लगातार वायरल हो रहा है। तस्वीरें आप देख रहे हैं, तस्वीरें हम आपको ब्लर कर दिखा रहे हैं क्योंकि ये सेंसिटिव वीडियो है, सेंसिटिव तस्वीरें हैं, इसलिए हम आपको क्लियर तस्वीरें नहीं दिखा सकते हैं। एक युवक की पिटाई करके उसे लहूलुहान कर देने के बाद सोशल मीडिया पर ऐसा वीडियो डाल दिया जाता है और उसका वीडियो जो है तेजी से सोशल मीडिया पर वायरल भी हो रहा है। पंजाब के जिला फिरोजपुर के कस्बा तालवंडी भाई में एक परिवार जहरीली चीज खाकर आत्महत्या कर ली है, जिससे कि परिवार के चार लोगों की मौत हो गई है। वहीं परिजन इस मामले में कुछ भी बोल नहीं रहे हैं और परिजनों ने चारों का अंतिम संस्कार भी कर दिया है। जानकारी के मुताबिक लड़के ने शेयर मार्केट में पैसे लगाए थे और बड़ा नुकसान होने की वजह से यह कदम उठाया। ਪਾਲ ਸਿੰਘ ਤਲਵੰਡੀ ਭਾਈ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਬਹੁਤ ਹੀ ਸਾਡੇ ਸ਼ਹਿਰ ਵਿੱਚ ਅੱਜ ਦੁਖਦਾਈ ਘਟਨਾ ਹੋਈ ਹੈ। ਘਲਾਟੀ ਪਰਿਵਾਰ ਦੇ ਚਾਰ ਜੀ ਬੇਟਾ ਨੂੰਹ ਦੋ ਬੱਚੇ ਹਨ ਸੁਸਾਈਡ ਕਰ ਲਏ। ਉਹ ਘਰ ਦੀ ਪਰੇਸ਼ਾਨੀ ਤੋਂ ਉਹਨਾਂ ਦੇ ਕੋਈ ਜ਼ਹਿਰੀਲੀ ਚੀਜ਼ ਪੀ ਕੇ ਉਹਨਾਂ ਦੀ ਡੈਥ ਹੋ ਗਈ। ਸਾਨੂੰ ਸਾਰੇ ਸ਼ਹਿਰ ਨੂੰ ਬਹੁਤ ਹੀ ਦੁੱਖ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਦੁਖਦਾਈ ਸਮੇਂ 'ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤਰਨ ਤਾਰਨ ਜ਼ਿਲ੍ਹੇ ਕੇ ਕਸਬੇ ਭੀਕੀ ਵਿੰਡ ਮੇਂ 32 ਵਰਸ਼ੀਯ ਹਰਵਿੰਦਰ ਸਿੰਘ ਅਮਰੀਕ ਸਿੰਘ ਕੇ ਬੇਟੇ ਰਹਤੇ ਹੈਂ, ਵਿਦੇਸ਼ ਮੇਂ ਰਹਤੇ ਹੈਂ ਔਰ ਉਨਕੀ ਮੌਤ ਕੀ ਦੁਖਦ ਖਬਰ ਸਾਹਮਣੇ ਆਈ ਹੈ। ਬਤਾਇਆ ਜਾ ਰਹਾ ਹੈ ਕਿ ਮ੍ਰਿਤਕ ਯੁਵਕ ਕਰੀਬ 20 ਦਿਨੋਂ ਸੇ ਵਿਦੇਸ਼ ਮੇਂ ਥਾ ਔਰ ਇਸੀ ਦੌਰਾਨ ਹਰਵਿੰਦਰ ਸਿੰਘ ਕੀ ਤਬੀਅਤ ਅਚਾਨਕ ਵਿਗੜ ਗਈ ਔਰ ਕੱਲ ਦੁਪਹਿਰ ਉਸਕੀ ਮੌਤ ਹੋ ਗਈ। ਇਸ ਮਾਮਲੇ ਕੋ ਲੇਕਰ ਮੀਡੀਆ ਕੋ ਜਾਣਕਾਰੀ ਦੇਤੇ ਹੋਏ ਮ੍ਰਿਤਕ ਹਰਵਿੰਦਰ ਸਿੰਘ ਸੁਖਵੀਰ ਕੌਰ ਨੇ ਬਤਾਇਆ ਕਿ ਅਭੀ ਹਰਵਿੰਦਰ ਸਿੰਘ ਕੋ ਵਿਦੇਸ਼ ਗਏ ਔਰ 20 ਦਿਨ ਹੀ ਹੋਏ ਥੇ ਲੇਕਿਨ ਉਨਕੀ ਤਬੀਅਤ ਅਚਾਨਕ ਵਿਗੜ ਗਈ। ਤੋ ਵਹੀਂ ਮ੍ਰਿਤਕ ਕੀ ਪਤਨੀ ਪਵਨਦੀਪ ਕੌਰ ਨੇ ਪੰਜਾਬ ਸਰਕਾਰ ਸੇ ਆਪਣੇ ਪਤੀ ਕੇ ਸ਼ਵ ਕੀ ਮਾਂਗ ਕੀ ਔਰ ਜਲਦ ਸੇ ਜਲਦ ਪੰਜਾਬ ਲਾਇਆ ਜਾਏ ਤਾਂ ਕਿ ਅੰਤਿਮ ਸੰਸਕਾਰ ਕੀਆ ਜਾ ਸਕੇ। ਕੀ ਨਾਮ ਸੀਗਾ? ਹਰਵਿੰਦਰ ਸਿੰਘ। ਤੁਹਾਡਾ ਕੀ ਲੱਗਦਾ? ਮੇਰਾ ਬੇਟਾ ਸੀ। ਤੇ ਡੈਥ ਕਿੱਦਾਂ ਹੋਈ ਹੈ? ਉੱਥੇ ਜਾ ਕੇ ਰਸਤੇ ਚ ਕੋਈ ਢਿੱਲਾ ਹੋਇਆ, ਉੱਥੇ ਜਾ ਕੇ ਬਿਮਾਰ ਹੀ ਹੋਇਆ, ਬੁਖਾਰ ਹੀ ਚੜਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ।
ਇਲਾਜ ਵਗੈਰਾ ਉਧਰ ਚੱਲਿਆ? ਡਾਕਟਰ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ, ਤੇ ਉਹਦੇ ਭਾਜੀ ਨੇ ਉਹਨੂੰ ਦਵਾਈ ਦੁਈ ਲਿਆਉਂਦਾ ਸੀ। ਹਾਂ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ ਮੈਨੂੰ। ਮੇਰਾ ਨਾਮ ਪਵਨਦੀਪ ਕੌਰ। ਜਿਹੜੇ ਗੀਤ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡੈਥ ਕੀ ਲੱਗਦੀ ਸੀ ਤੁਹਾਡੇ? ਮੇਰੇ ਘਰ ਵੱਲੋਂ ਸੀ। ਕੀ ਨਾਮ ਸੀਗਾ? ਹਰਵਿੰਦਰ ਸਿੰਘ। ਕੀ ਗੱਲ ਹੋਈ ਆ? ਉਹ ਭਾਜੀ 2 ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਜ ਪਤਾ ਨੀ ਉਹਨਾਂ ਨੂੰ ਕੀ ਹੋ ਗਏ, ਉੱਥੇ ਜਾ ਕੇ ਜਿੱਦਣ ਦੇ ਗਿਆ ਉਦਣ ਦੇ ਬਿਮਾਰ, ਕੱਲ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ। ਕਿੰਨੀ ਉਮਰ ਸੀ ਦੀਦੀ? ਉਹਨਾਂ ਦੀ 32 ਸਾਲ ਸੀ। ਪਿੰਡ ਕਿਹੜਾ ਸੀ? ਪਿੱਕੇ ਆਂ ਜੀ। ਇੱਕ ਜਿਹੜਾ ਨੌਜਵਾਨ ਅਸੀਂ ਖੇਡ ਤੋਂ ਵਿਦੇਸ਼ ਗਿਆ ਜੀ, ਜੈਤ ਵੀ ਕੀ ਲੱਗਦਾ ਸੀ ਤੁਹਾਡਾ? ਮੇਰੇ ਚਾਚੇ ਦਾ ਬੇਟਾ ਹੈ, ਭਰਾ ਦਾ ਹੈ। 20 ਦਿਨ ਹੋਇਆ ਜੇ ਗਿਆ, 2 ਤਰੀਕ ਨੂੰ ਉੱਥੋਂ ਗਿਆ ਆ, ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ ਕੀ ਗੱਲ ਬਣੀ ਕੋਈ ਪਤਾ ਨਹੀਂ ਲੱਗਾ, ਕੱਲ ਚਾਨ ਚਾ ਕੇ ਫਿਰ ਮੌਤ ਹੋ ਗਈ। ਕੱਲ ਕਿੰਨੇ ਵਜੇ ਦੀ ਗੱਲ? ਕੱਲ ਇੱਧਰ ਤੇ 12 ਵਜੇ ਦੀ ਗੱਲ ਹੈ, ਇੱਧਰ ਤੇ ਸਵੇਰ ਦਾ ਟਾਈਮ। ਹਾਂਜੀ ਵਿਆਹ, ਬੱਚੇ ਆ ਦੋ ਛੋਟੇ। फिरोजपुर के सरहदी गांव कुंडे में एक सप्ताह में एक ही परिवार के तीसरे युवा हरजीत सिंह की नशे के कारण मौत हो गई है। एक सप्ताह में पहले 2 नौजवानों की नशे के कारण मौत हो चुकी है। हरजीत सिंह पुत्र बख्शीर सिंह जो कि 25 साल का है, घटना के बाद परिजनों का रो रोकर बुरा हाल है। परिवार का कहना है कि पुलिस प्रशासन की सरकार नशे पर कोई भी कार्रवाई नहीं कर रही है। नशे से लगातार मौत के मामले बढ़ते जा रहे हैं, वहीं एक परिवार के एक युवक की मौत भी हो गई है नशे के कारण। तो वहीं परिवार वालों का पुलिस प्रशासन पर आरोप है कि पुलिस प्रशासन नशे के खिलाफ कोई भी कार्रवाई नहीं कर रहा है, जिसको लेकर लगातार नशे बढ़ते जा रहे हैं। और एक ऐसे परिवार का भी मामला सामने आया है जिसमें एक युवक ने नशा कर लिया था, जिसके कारण युवक की मौत हो गई। युवक की उम्र करीब 25 साल बताई जा रही है। बेहद ही दर्दनाक ये घटना है जिसमें एक युवक की नशे के कारण मौत हो गई है। परिवार वालों का रो-रो कर बुरा हाल है। पुलिस प्रशासन पर परिवार वाले आरोप लगा रहे हैं कि नशे के खिलाफ कोई भी कार्रवाई नहीं की जा रही है प्रदेश में, जिसको लेकर ये घटना जो है बढ़ती जा रही है। ਆਈ ਤਾਂ ਸਰ ਪ੍ਰਸ਼ਾਸਨ ਅੱਗੇ ਬੇਨਤੀਆਂ, ਪ੍ਰਸ਼ਾਸਨ ਅੱਗੇ ਹੀ ਕਰਦੇ ਰਹੇ। ਇਹ ਇੱਕ ਦਿਨ ਵੀ ਨਹੀਂ ਜੀ ਪੈਂਦਾ, ਬਿਨ ਨਾਗਾ ਮੌਤਾਂ ਹੋ ਰਹੀਆਂ, 4ਵੀਂ ਤੋਂ 5ਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ, ਕੁੰਡੇ ਪਿੰਡ 'ਚ, ਅਤੇ ਪ੍ਰਸ਼ਾਸਨ ਤਾਂ ਕੁਛ ਨਹੀਂ ਕਰ ਰਿਹਾ। ਇੱਥੇ ਥਾਣੇਦਾਰ SHO ਸਾਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ, ਅਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵੇਖ ਰਹੇ, ਠੰਡੇ ਮਸਲੇ 'ਚ ਪਾਤਾ ਜੀ, ਗੌਰ ਹੀ ਨਹੀਂ ਕਰ ਰਹੀ ਸਰਕਾਰ। ਸਰਕਾਰਾਂ ਇੰਨੇ ਨੇ ਵਾਅਦਾ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ, ਸਗੋਂ ਅੱਗੇ ਕੁੜੀਆਂ 'ਚ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ, ਇਹ ਕਿੱਥੇ ਗਈਆਂ ਸਰਕਾਰਾਂ ਜਿਨ੍ਹਾਂ ਨੇ ਸਾਡੀਆਂ ਚਿੱਟੇ ਕਰਕੇ। ਹਾਂਜੀ ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, 6 ਮੌਤਾਂ ਹੋ ਚੁੱਕੀਆਂ ਨੇ ਪਿੰਡ, ਤਾਂ ਸਾਡੀਆਂ ਘਰ ਦੀਆਂ ਇਹਨੇ ਘਰ ਦੀਆਂ 3 ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਇੱਕ ਹਫ਼ਤੇ ਦੇ ਵਿੱਚ। ਸਰਕਾਰਾਂ ਨਿਕੰਮੀਆਂ ਨੇ ਸਾਡੇ ਵਾਸਤੇ, ਤੇ ਨਿਕੰਮੀਆਂ ਨੇ ਜਦੋਂ ਸਾਡਾ ਨੀ ਕੋਈ ਮਸਲਾ ਹੱਲ ਕਰਦੇ, ਪਰ ਸਾਡੇ ਵਾਸਤੇ ਤੂੰ ਨਿਕੰਮੀਆਂ ਨੇ, ਨਿਕੰਮੀਆਂ ਨੇ ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨੀ ਬੰਦ ਕਰਾਉਂਦੇ, ਪਾਸਾ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ। ਇਹ ਕਾਰਨ ਭਾਈ ਚਿੱਟਾ ਸ਼ਰੇਆਮ ਮਿਲਦਾ ਪਿਆ, ਠੀਕ ਹੈ, ਇਹ ਕੁੰਡੇ ਪਿੰਡ ਏ, ਇਹਦਾ ਨਾਮ ਰਣਜੀਤ ਸੀਗਾ, ਇਹਦਾ ਨਾਮ ਰਣਜੀਤ ਸੀਗਾ, ਰਣਜੀਤ ਨਾਮ, ਰਣਜੀਤ ਨਾਮ
ਇਹਦੀ ਉਮਰ ਨਹੀਂ 25-26 ਸਾਲ ਹੈਗੀ ਹੈ, 25-26 ਸਾਲ ਹੈਗੀ। ਹਾਂਜੀ, ਤੇ ਚਾਰ ਬੱਚੇ, ਦੋ ਮੁੰਡੇ ਨੇ, ਦੋ ਕੁੜੀਆਂ, ਚਾਰ ਬੱਚੇ ਨੇ, ਤੇ ਚਿੱਟਾ ਸ਼ਰੇਆਮ ਵਿਕਦਾ ਹੈ, ਕੋਈ ਕੰਟਰੋਲ ਨਹੀਂ ਹੁੰਦਾ, ਨਾ ਕੋਈ ਸਰਕਾਰ ਹੀ ਕਰਦੀ ਪਈ ਹੈ। ਹਾਂਜੀ, ਹਫ਼ਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ, ਚਿੱਟੇ ਵਾਲੇ ਮੁੰਡੇ ਮਰੇ ਨੇ, ਦੋ ਹੀ ਤਾਂ ਚਾਚੇ ਦੇ ਸੀਗੇ, ਨਾਲ ਹੀ ਘਰ ਏ। ਹਾਂਜੀ, ਮੇਰਾ ਵੀਰਾ ਏ ਛੋਟਾ ਮੇਰੇ ਤੋਂ ਚਿੱਟੇ ਨਾਲ ਗਿਆ, ਵੀਰੇ ਚਿੱਟਾ ਪਤਾ ਨੀ ਕਿੰਨਾ ਹੀ ਲਾ ਦੇ, ਘਰ ਦੀ ਕੋਈ ਚੀਜ਼ ਨੀ ਛੱਡੀ, ਬੱਚੇ ਭੁੱਖੇ, ਮੰਜਾ ਵੀ ਨੀ ਕੋਈ ਛੱਡਿਆ, ਵੇਚ ਤਾ ਇਹਨੇ ਘਰ ਦਾ ਸਮਾਨ ਘਰ ਜੀ। समराला के पास रोपड़ रोड नहर पर सुबह 7 बजे एक दर्दनाक हादसा हुआ। आपको बता दें कि बाबा बड़भाग सिंह जो जी से माथा टेककर वापस आ रहे नई बलेरो पिकअप नहर में गिर गई, जिसमें कि दो बच्चे समेत 4 लोगों की मौत हो गई। पीड़ित व्यक्ति के मुताबिक गाड़ी के सामने मोटरसाइकिल आ गई, उसे बचाने के प्रयास में चालक गाड़ी से संतुलन खो बैठा और गाड़ी नहर में जा गिरी। इस गाड़ी में 15 से 16 यात्री सवार थे। घटना की जानकारी प्रशासन को मिलने के बाद पुलिस प्रशासन राहत कार्य में जुट गया है। ਸਰ ਕਿਵੇਂ ਹੋਇਆ ਜੀ ਹਾਦਸਾ ਇਹ? ਸਰ ਤੁਹਾਡੇ ਕੇ ਆ ਰਹੇ ਸੀਗੇ 5:30 ਵਜੇ, ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਜੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨੀ, ਠੀਕ ਆ, ਸੁੱਖ ਸਾਂਭ ਆ, ਵੀ ਸੁੱਖ ਬਾਬਾ ਆਰਾਮ ਨਾਲ ਆਇਓ ਵੀਰੇ। ਉਦੋਂ ਬਾਅਦ ਗੱਲ ਨੀ ਕੋਈ ਹੋਈ, ਉਦੋਂ ਬਾਅਦ ਆ ਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀਰ ਜੀ ਕਿਸ ਤਰ੍ਹਾਂ ਹੋਇਆ ਹਾਦਸਾ ਇਹ? ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨੀ ਕੌਣ ਫੋਨ ਵਜਾਉਂਦੇ ਵਜਾਉਂਦੇ ਨੇ ਗੱਡੀ ਇੱਕ ਕਰ ਲਿਆ। ਕਿੰਨੀਆਂ ਸਵਾਰੀਆਂ ਸੀਗੀਆਂ? ਸਵਾਰੀਆਂ ਹੈਗੀਆਂ 14-15 ਜੀਪ ਨੇ, ਸਾਡੇ 2-3 ਬੱਚੇ ਨੀ ਮਿਲ ਰਹੇ। अमृतसर में घलूघारा दिवस को लेकर अकाल तख्त साहिब और घलूघारा का चित्रण करने वाला एक मॉडल लोगों के दर्शन के लिए रखा गया है और गुरु ग्रंथ साहिब की छवि को भी अनुमति देने के लिए भारतीय सेना द्वारा शूट किया गया है। इस मौके पर लोग जाम पीने वाले सिंह सिंघानिया की शहादत को याद कर इस दिन को मनाएंगे। और इस मौके पर जानकारी देते हुए सिख बुद्धिजीवी ने बताया कि घलूघारा में शहीद हुए सिंह सिंघानिया की घाट में अखंड पाठ साहिब का पाठ शुरू किया गया है। ਜਦੋਂ ਵੀ ਇਹ ਸਾਲ ਇਹ ਦਿਨ ਆਉਂਦੇ ਆ 1 ਜੂਨ ਤੋਂ ਲੈ ਕਰਕੇ 6 ਜੂਨ ਤੱਕ, ਤਾਂ ਸਮੁੱਚੇ ਸੰਸਾਰ ਭਰ ਦੀਆਂ ਸੰਗਤਾਂ ਇਸ ਸਾਕੇ ਨੂੰ, ਜਿਸ ਤਰ੍ਹਾਂ ਮੌਜੂਦਾ ਹਕੂਮਤਾਂ ਨੇ ਇੱਥੇ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ, ਬੇਅੰਤ ਸੂਰਮੇ ਬਹਾਦਰ ਯੋਧਿਆਂ ਨੇ ਜਿੱਥੇ ਵੱਡੀ ਜੰਗ ਲੜੀ, ਉੱਥੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ 3 ਜੂਨ ਨੂੰ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਦੂਰ ਦੁਰੇਡੇ ਤੋਂ ਸਿੱਖ ਸੰਤਾਂ, ਬੱਚੇ, ਬੀਬੀਆਂ, ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈਆਂ ਹੋਈਆਂ ਸਨ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੀ ਔਰ ਸੇ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪ੍ਰੈਸ ਕਾਨਫਰੰਸ ਕੀ। ਇਸ ਮੌਕੇ ਪਰ ਤੇਲੰਗਾਨਾ ਕੇ ਉਪ ਮੁੱਖ ਮੰਤਰੀ ਭਾਰਤੀ ਵਿਕਰਮਾਰਕ ਮੱਲੂ ਵੀ ਮੌਜੂਦ ਰਹੇ। ਵਹੀ ਇਸ ਮੌਕੇ ਪਰ ਉਨ੍ਹੋਨੇ ਜਾਰੀ ਕੀਏ ਗਏ ਚੁਣਾਵੀ ਘੋਸ਼ਣਾ ਪੱਤਰ ਕੇ ਬਾਰੇ ਮੇਂ ਜਾਣਕਾਰੀ ਦੀ। ਉਨ੍ਹੋਨੇ ਜਾਣਕਾਰੀ ਦੇਤੇ ਹੋਏ ਬਤਾਇਆ ਕਿ ਕਾਂਗਰਸ ਪਾਰਟੀ ਨੇ ਆਪਣੇ ਚੁਣਾਵੀ ਘੋਸ਼ਣਾ ਪੱਤਰ ਮੇਂ ਭਾਰਤ ਕੀ ਜਨਤਾ ਸੇ ਕਈ ਵਾਅਦੇ ਕੀਏ ਹੈ ਜਿਸੇ ਕਾਂਗਰਸ ਕੀ ਸਰਕਾਰ ਬਣਨੇ ਪਰ ਪੂਰਾ ਕੀਆ ਜਾਏਗਾ। ਵਹੀ ਸਾਥ ਹੀ ਉਨ੍ਹੋਨੇ ਕਿਹਾ ਕਿ ਕਾਂਗਰਸ ਪਾਰਟੀ ਏਕ ਸੈਕੂਲਰ ਪਾਰਟੀ ਹੈ ਲੇਕਿਨ ਦੂਸਰੀ ਔਰ ਬੀਜੇਪੀ ਨੇ ਦੇਸ਼ ਕੋ ਧਰਮ ਕੇ ਨਾਮ ਸੇ ਬਾਟਾ ਹੈ। ਕਾਂਗਰਸ ਦਾ ਮੈਨੀਫੈਸਟੋ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਆਪਣੀਆਂ ਕੁਝ ਗਰੰਟੀਜ਼ ਜਿਹੜੀਆਂ ਉਹਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਾਰਿਆਂ ਨੂੰ ਪਹਿਲੇ ਤਾਂ ਇਹ ਹੈ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਜੋ ਸੰਘਰਸ਼ ਚੱਲ ਰਿਹਾ ਪਿਛਲੇ ਤਕਰੀਬਨ 4 ਸਾਲ 'ਚ, ਜਿਹਦੇ ਵਿੱਚ ਜ਼ਿਆਦਾਤਰ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਦੇ, ਯੂਪੀ ਦੇ, ਵੈਸਟਰਨ ਯੂਪੀ ਦੇ, ਵੈਸੇ ਸਾਰੇ ਦੇਸ਼ ਦੇ ਹੀ ਨੇ ਕਿਉਂਕਿ ਦਿੱਲੀ ਦੇ ਵਿੱਚ ਸੰਘਰਸ਼ ਹੈ ਅਤੇ ਇਹ ਜਿਹੜੇ ਸੂਬੇ ਆਲੇ ਦੁਆਲੇ ਨੇ ਦਿੱਲੀ ਦੇ ਉਹਨਾਂ ਦੀ ਜ਼ਿਆਦਾ ਪ੍ਰੈਜੈਂਸ ਨਜ਼ਰ ਆਉਂਦੀ, ਬਟ ਸਾਰੇ ਹਿੰਦੁਸਤਾਨ ਦਾ ਕਿਸਾਨ ਭਾਵੇਂ ਤਾਮਿਲਨਾਡੂ ਦਾ, ਕਰਨਾਟਕਾ ਦਾ, ਤੇਲੰਗਾਨਾ ਦਾ, ਉਹ ਸਾਰਿਆਂ ਦੇ ਇਸ਼ੂ ਸੇਮ। 23 ਫਸਲਾਂ ਨੇ ਜਿਹੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ ਵੱਖ ਸੂਬਿਆਂ ਵਿੱਚ ਬੀਜੀਆਂ ਜਾਂਦੀਆਂ, ਜਿਹੜੀ ਮੇਨ ਕ੍ਰੋਪ ਨੇ, ਜਿਸ ਤਰ੍ਹਾਂ ਪੰਜਾਬ ਦੇ ਕੋਈ 4 ਜਾਂ 5 ਨੇ, ਝੋਨਾ ਆਪਣਾ, ਕਣਕ ਉਹਦੇ ਵਿੱਚ, ਗੰਨਾ ਆ ਜਾਂਦਾ ਉਹਦੇ ਵਿੱਚ, ਕਪਾਹ ਜਿੰਦੀ ਨਰਮਾ ਆ ਜਾਂਦਾ, ਸੋ ਇਸ ਤਰ੍ਹਾਂ ਹੀ ਦਾਲਾਂ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤੋ ਕਿਸਾਨਾਂ ਦਾ ਸੰਘਰਸ਼ ਮੋਦੀ ਸਾਹਿਬ ਦੇ ਨਾਲ ਜਿਹੜਾ ਚੱਲਦਾ ਹੈ ਉਹ ਇਹ ਆਇਆ ਕਿ ਸਾਨੂੰ 6 ਮਹੀਨੇ ਪਹਿਲੇ ਸਾਨੂੰ ਰੇਟ ਦੱਸਿਆ ਜਾਏ ਫਸਲ ਦਾ, ਲੋਕ ਸਭਾ ਚੁਣਾਵ 2024 ਕੋ ਲੇਕਰ ਪੁਲਿਸ ਪ੍ਰਸ਼ਾਸਨ ਕੀ ਔਰ ਸੇ ਜਗ੍ਹਾ ਜਗ੍ਹਾ ਨਾਕਾਬੰਦੀ ਕੀ ਜਾ ਰਹੀ ਹੈ ਤਾਂ ਕਿ ਚੁਣਾਵ ਮੇਂ ਕੋਈ ਵੀ ਅਵੈਧ ਤਰੀਕੇ ਸੇ ਪੈਸਾ ਨਾ ਲੇਕਰ ਜਾ ਸਕੇ। ਇਸੀ ਸਿਲਸਿਲੇ ਮੇਂ 4 ਅਲਗ ਅਲਗ ਲੋਗੋ ਕੇ ਪਾਸ ਸੇ 12,31,000 ਰੁਪਏ ਨਗਦ ਬਰਾਮਦ ਕੀਏ ਗਏ ਹੈਂ। ਇਸ ਸੰਬੰਧ ਮੇਂ SHO ਸਮਰਾਲਾ ਰਾਵ ਵਰਿੰਦਰ ਸਿੰਘ ਨੇ ਬਤਾਇਆ ਕਿ ਲੋਕ ਸਭਾ ਚੁਣਾਵ ਕੇ ਦੌਰਾਨ ਕੋਈ ਵੀ ਵਿਅਕਤੀ 50,000 ਰੁਪਏ ਸੇ ਜ਼ਿਆਦਾ ਨਗਦੀ ਨਹੀਂ ਲੇ ਜਾ ਸਕਤਾ ਹੈ। ਇਸੀ ਸਿਲਸਿਲੇ ਮੇਂ ਹੇੜੋ ਚੌਕੇ ਪਰ ਨਾਕਾਬੰਦੀ ਕੇ ਦੌਰਾਨ ਅਲਗ ਅਲਗ ਲੋਗੋ ਸੇ 12,31,000 ਰੁਪਏ ਨਗਦ ਬਰਾਮਦ ਕੀਏ ਗਏ ਹੈਂ। ਤੋ ਵਹੀਂ ਬਰਾਮਦ ਕੀ ਗਈ ਨਗਦੀ ਕੇ ਸੰਬੰਧ ਮੇਂ ਸੰਬੰਧਿਤ ਵਿਅਕਤੀਓ ਕੇ ਪਾਸ ਸੇ ਕੋਈ ਵੀ ਪਰਿਆਪਤ ਸਾਕਸ਼ ਨਹੀਂ ਮਿਲੇ ਹੈਂ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਤੇ ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਅਨੁਸਾਰ ਇੱਥੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੌਰਾਨ ਸਾਨੂੰ ਜਿਹੜੀ ਹੈ 50,000 ਤੋਂ ਅਬਵ ਬੰਦਾ ਕੈਸ ਹੈ ਜਿਹੜਾ ਇਲੈਕਸ਼ਨ ਦੌਰਾਨ ਨਹੀਂ ਲਿਜਾ ਸਕਦਾ ਉਹ ਰਿਕਵਰ ਕੀਤਾ ਗਿਆ ਹੈਗਾ 4 ਬੰਦਿਆਂ ਕੋਲੋਂ। ਹੁਣ ਤੱਕ 12,80,400 ਰੁਪਇਆ ਜਿਹੜੇ ਪੈਸੇ ਰਿਕਵਰ ਕੀਤੇ ਨੇ ਸਾਡੀਆਂ ਟੀਮਾਂ ਨੇ। ਹਾਂ, ਇਹ ਜਿਹੜੀ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ ਵੈਰੀਫਾਈ ਕਰਨ ਵਾਸਤੇ ਉਹਨਾਂ ਅੱਗੇ ਆਪਣਾ ਰਿਕਾਰਡ ਪੇਸ਼ ਕਰ ਦੇਣਗੇ। ਖਬਰ ਅਮਰਗੜ੍ਹ ਸੇ ਹੈ ਜਹਾਂ ਆਮ ਆਦਮੀ ਪਾਰਟੀ ਕੇ ਵਿਧਾਇਕ ਜਸਵੰਤ ਸਿੰਘ ਗਜਨਾ ਮਾਜਰਾ ਕੇ PA ਅਵਤਾਰ ਸਿੰਘ ਬੁਰਜ ਗੁਰਦੁਆਰਾ ਮੇਂ ਚੜਾਏ ਗਏ ਪੈਸੇ ਚੁਰਾਤਾ ਹੁਆ ਕੈਮਰੇ ਮੇਂ ਕੈਦ ਹੋ ਗਿਆ ਜਿਸਕਾ ਵੀਡੀਓ ਸੋਸ਼ਲ ਮੀਡੀਆ ਪਰ ਵਾਇਰਲ ਹੋ ਰਹਾ ਹੈ। ਇਹ ਸ਼ਖਸ ਜੋ ਗੁਰਦੁਆਰੇ ਕੇ ਚੜਾਵੇ ਕੇ ਹਿਸਾਬ ਕਿਤਾਬ ਕੇ ਦੌਰਾਨ ਨੋਟੋ ਕੀ ਗੱਡੀਆਂ ਚੁਰਾਤਾ ਹੁਆ ਦਿਖਾਈ ਦੇ ਰਹਾ ਹੈ। ਫਿਲਹਾਲ ਵਾਇਰਲ ਵੀਡੀਓ ਮੇਂ ਸੰਗਿਆਨ ਮੇਂ ਆਇਆ ਹੈ ਔਰ ਮਾਮਲੇ ਕੀ ਜਾਂਚ ਕੀ ਜਾ ਰਹੀ ਹੈ।
गांव महमा सरकारी में बीजेपी उम्मीदवार का विरोध कर रहे वीकेयू सिद्धूपुर जत्थेबंदी के किसानों के साथ पुलिस ने धक्कामुक्की की। पूरे मामले को लेकर किसान नेताओं ने पुलिस पर सिविल वर्दी में धक्कामुक्की करने के आरोप लगाए हैं। इसी बीच महिलाओं के साथ महिला पुलिस की धक्कामुक्की की तस्वीरें भी सामने आई है। मामला अमृतसर से सामने आया है, जहां एक युवक ने अपनी थार गाड़ी की नंबर प्लेट छुपाने के लिए ऑटोमेटिक इलेक्ट्रॉनिक मोटर का इस्तेमाल किया और सोशल मीडिया पर रील बना दी, जिस पर एसीपी वरिंदर खोसा ने तुरंत संज्ञान लेकर गाड़ी के मालिक को पकड़ लिया और उस पर मोटर वायरल एक्ट के तहत भारी जुर्माना लगाया। साथ ही लोगों से आगाह किया कि अगर कोई इस तरह कानून का उल्लंघन करता है तो उनके खिलाफ उचित कानूनी कार्रवाई की जाए। अमृतसर कमिश्न के थाना रणजीत एवन्यू विखे सानू पिछले एक दो दिन तो काफ़ी वायरल वीडियो जो सोशल मीडिया पर चल रही थी वो मशहूर हुई सी, जिस विच जाहिरा तौर पर एक थार गड्डी जिसका नंबर दिख रहा है PB02EQ1301 उस गड्डी वालों ऑटोमैटिक इलैक्ट्रिक नंबर प्लेट फ्लिपर की वरतों की जा रही थी, जिस की वरतों करके वह अपनी नंबर प्लेट को छुपा रहा है, जो कि मोटर व्हीकल एक्ट के तहत एक जुर्म है। अज इस वहीकल इस थार गड्डी काबू करके इसके खिलाफ मोटर व्हीकल एक्ट के तहत चलान किया गया, जिस तहत उन्होंने भारी जुर्माना भरना पवेगा। मोगा लुधियाना रोड पर गांव महीना के पास एक अज्ञात वाहन के साथ मोटरसाइकिल जुगाड़ू रेहड़ी के साथ टक्कर हो गई और इस टक्कर में जुगाड़ू रेहड़ी पर सवार दो युवक गंभीर रूप से घायल हो गए, जिनकी हालत नाजुक देखते हुए दोनों को मोगा की समाज सेवा सोसायटी की मदद से मोगा के सरकारी अस्पताल में उपचार के लिए भर्ती करवाया गया। वहीं आरोपी वाहन चालक अपनी गाड़ी लेकर फरार हो गया है। वाहिगुरु जी का खालसा, वाहिगुरु जी की फतेह। समाज सेवा सोसायटी अजछड़ मोगा जिड़ी कि 24 घंटे सेवा समर्पित रही है, जिथे कि अज एमरजेंसी कॉल आई सी कि मैने दे कोल एक ओवर स्पीड कार ने जिड़ी कि एक जड़ा कि कबाड़िया सीगा जिड़ा कि रेहड़े ते जा रहा सीगा, वो जो सड़क क्रॉस करता पिया सी ते उधरों जिड़ी कार ने फेट मारी ते जिस कारण दोनों के प्यो पुतां दे इन्नियां कि सट्टां लगियां कि जिहड़ियां कि बहुत ही नाजुक हालत दे विच एक छोटा बच्चा सी जिहड़ी उसकी लत्त फ्रैक्चर हो गई ते सिर ते भी काफ़ी गंभीर सट्टां लगियां वा, ते जिन्हां दी दोनां दी नाजुक हालत नूं वेखदे होए समाज सेवा सोसायटी दे मैंबर साहिबानां वल्लों जिहड़े कि इन्हां दोनां नूं सिविल हस्पताल मोगा विखे पहुंचाया गया वा। अमृतसर के थाना मोहकमपुरा क्षेत्र के जोड़ा फाटक पर देर रात कुछ युवकों ने एक ई रिक्शा ऑटो चालक की पिटाई कर दी, जिसका उसके भाई को पता चला और वह अपने भाई को बचाने आया तो उन युवकों ने उसे भी बुरी तरह से पीटा और उसके कपड़े भी फाड़ दिए। इस मामले पर पीड़ित परिवार ने मीडिया को जानकारी देते हुए बताया कि बच्चा इस रिक्शा को चला रहा था और वे युवक नशे का कारोबार करते हैं और उन्हें कोई नहीं रोकता। उनके खिलाफ कई मामले दर्ज हैं लेकिन पुलिस उन पर नियंत्रण नहीं रखती। पीड़ित परिवार ने पुलिस प्रशासन से न्याय की गुहार लगाई है। डॉक्टर लै के आए मोहकमपुरा थाना, तो इन्होंने मेडिकल डॉक्टर साहब ने कहता बंद कार्रवाई और थाने वाले कल झगड़ा भी हो। मेरा नाम रवि गेल, मैं भगवान वाल्मीकि समाज तो सेवादार हाँ।
ਇਸ ਤਰ੍ਹਾਂ ਕਿ ਮੈਂ ਗਿਆ ਸੀ ਆਪਣੀ ਵਾਈਫ ਦੀ ਦਵਾਈ ਲੈਣ ਉੱਪਰ ਹੋਸਪਿਟਲ 'ਚ, ਅਤੇ ਮੁੰਡਾ ਮੇਰਾ ਵੱਡਾ ਜਿਹੜਾ ਉਹ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਨੌਕਰੀਆਂ ਹੈ ਨਹੀਂ, ਬਾਹਰ ਪਲੱਸ ਟੂ ਕੀਤੀ ਆ, ਉਹ ਮੁੰਡਾ ਬੈਟਰੀ ਰਿਕਸ਼ਾ ਚਲਾਉਂਦਾ ਆ, ਬੈਟਰੀ ਰਿਕਸ਼ਾ ਲੈ ਕੇ ਸਵੇਰ ਦਾ ਜਾਂਦਾ ਸ਼ਾਮ ਨੂੰ ਘਰ ਆਉਂਦਾ ਆਪਣੇ। ਉਹ ਫਾਟਕ 'ਤੇ ਖੜ੍ਹਾ ਸੀਗਾ, ਪੰਜ ਮੁੰਡੇ ਆਏ ਆ ਜੋੜਾ ਫਾਟਕ 'ਤੇ, ਕੋਈ ਰੰਜੀ ਸੀ ਸਾਡੀ ਕਿਸੇ ਨਾਲ, ਆਪਾਂ ਕਈ ਬੋਲ ਚਾਲ ਨਹੀਂ ਜੇ ਆਪਣੇ 'ਚ ਸਰ ਰਹੀਦਾ ਏ। ਅਤੇ ਉਹ ਆਏ ਮੁੰਡੇ, ਉਹਨੂੰ ਕਹਿੰਦੇ ਪਹਿਲੇ ਜਾਣਾ ਕਿਤੇ, ਉਹ ਸਮਾਨ ਸਮੂਨ ਦਾ ਕੰਮ ਕਰਦੇ ਨੇ, ਉਹ ਕਹਿੰਦਾ ਮੈਂ ਨਹੀਂ ਜਾਣਾ, 10-15 ਜਾਣੇ ਇਹਦੇ 'ਚ ਪਿੰਡਾਂ ਮਾਰਨ ਆਪੇ। ਅਤੇ ਮੈਨੂੰ ਕਿਸੇ ਨੇ ਫੋਨ ਕੀਤਾ ਕਿ ਤੇਰੇ ਭਰਾ ਦੇ ਗਲ ਪੈ ਗਏ, ਅਤੇ ਮੈਂ ਇੱਕ ਨਾਲ ਮੇਰੇ ਮੁੰਡਾ ਹੋਰ, ਅਤੇ ਉਹ ਸਾਈਡ 'ਤੇ ਰਹਿ ਗਿਆ, ਮੈਂ ਆਪਣੇ ਭਰਾ ਨਾਲ ਗਿਆ। ਅਤੇ ਉਹ ਮੁੰਡੇ ਨੂੰ ਮੈਂ ਪੁੱਛਿਆ, ਮੈਂ ਉਹ ਮੁੰਡੇ ਬੈਠੇ ਹੋਏ ਉਹ ਲੈਣਾ ਦੇ ਪਾਰ, ਅਤੇ ਮੈਂ ਕਿਹਾ ਉਸਤਾਦ ਜੀ ਕੀ ਆ ਜੇ, ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਮੈਂ ਸਗੋਂ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਐਮੀ ਭਾਅ ਜੀ ਆਹਦਾ ਨਾਮ ਮੁੰਡੇ ਦਾ ਐਮੀ ਹੈਗਾ ਜੀ। ਉਹਨਾਂ ਦਾ ਬਹੁਤ ਵੱਡਾ ਗੈਂਗ ਹੈ, ਮਤਲਬ ਕਿ ਪੂਰਾ ਸ਼ੂਟਰਾਂ ਦਾ ਹਿਸਾਬ ਜੀ ਉਹਨਾਂ ਦਾ, ਅੱਗੇ ਵੀ ਕਈ ਪਰਚੇ ਉਹਨਾਂ ਦੇ ਗੋਲੀਆਂ ਗਾਲੀਆਂ ਚਲਾਏ ਦੇ। ਤਾਂ ਫਿਲਹਾਲ ਇਸ ਬੁਲੇਟਿਨ ਮੇਂ ਹਮਾਰੇ ਸਾਥ ਬਸ ਇਤਨਾ ਹੀ, ਨਮਸਕਾਰ।